ਇਕਲਿਪਸ ਦੇ ਨਾਲ ਸ਼ੁਰੂਆਤ ਦੇ ਇਸ ਸਪੋਕਨ ਟਿਊਟੋਰਿਅਲ ਵਿੱਚ ਤੁਹਾਡਾ ਸਵਾਗਤ। ਇਸ ਟਿਊਟੋਰਿਅਲ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਇਕਲਿਪਸ ਵਿੱਚ ਪ੍ਰੋਜੇਕਟ ਤਿਆਰ ਕਰਨਾ ਅਤੇ ਕਲਾਸ ਜੋੜਨਾ, ਜਾਵਾ ਪ੍ਰੋਗਰਾਮ ਲਿਖਣਾ ਅਤੇ ਇਕਲਿਪਸ ਵਿੱਚ ਜਾਵਾ ਪ੍ਰੋਗਰਾਮ ਰਨ ਕਰਨਾ। ਇਸ ਟਿਊਟੋਰਿਅਲ ਲਈ ਅਸੀਂ ਵਰਤ ਰਹੇ ਹਾਂ ਉਬੁੰਟੂ 11.10 ਅਤੇ ਇਕਲਿਪਸ 3.7। ਇਸ ਟਿਊਟੋਰਿਅਲ ਨੂੰ ਸਿੱਖਣ ਲਈ ਤੁਹਾਡੇ ਕੋਲ ਤੁਹਾਡੇ ਸਿਸਟਮ ਉੱਤੇ ਇਕਲਿਪਸ ਇੰਸਟਾਲ ਹੋਣਾ ਚਾਹੀਦਾ ਹੈ। ਜੇਕਰ ਨਹੀਂ ਤਾਂ ਸਬੰਧਤ ਟਿਊਟੋਰਿਅਲ ਲਈ ਸਾਡੀ ਵੇਬਸਾਈਟ ਉੱਤੇ ਜਾਓ। ਇਕਲਿਪਸ ਇੱਕ ਇੰਟੀਗ੍ਰੇਟਿਡ ਡਿਵੈਲਪਮੈਂਟ ਐਨਵਾਇਰਨਮੈਂਟ ਹੈ। ਇਹ ਇੱਕ ਟੂਲ ਹੈ ਜਿਸ ਉੱਤੇ ਆਸਾਨੀ ਨਾਲ ਲਿਖ ਸਕਦੇ ਹਾਂ, ਡੀਬੱਗ ਕਰ ਸਕਦੇ ਹਾਂ ਅਤੇ ਜਾਵਾ ਪ੍ਰੋਗਰਾਮ ਰਨ ਕਰ ਸਕਦੇ ਹਾਂ। ਹੁਣ ਇਕਲਿਪਸ ਖੋਲੋ। Alt F2 ਦਬਾਓ ਅਤੇ ਡਾਇਲਾਗ ਬਾਕਸ ਵਿੱਚ ਇਕਲਿਪਸ ਟਾਈਪ ਕਰਕੇ enter ਦਬਾਓ। ਸਾਨੂੰ ਇੱਕ ਵਰਕਸਪੇਸ ਲਾਂਚਰ ਡਾਇਲਾਗ ਬਾਕਸ ਮਿਲਦਾ ਹੈ। ਵਰਕਸਪੇਸ ਇੱਕ ਲੋਕੇਸ਼ਨ ਹੈ ਜਿੱਥੇ ਤੁਹਾਡਾ ਪ੍ਰੋਜੇਕਟ ਨਾਲ ਸੰਬੰਧਿਤ ਸਾਰਾ ਡੇਟਾ ਤੇ ਤੁਹਾਡੇ ਇਕਲਿਪਸ ਵੱਲੋਂ ਸੰਬੰਧਿਤ ਫਾਇਲਸ ਸਟੋਰ ਹੁੰਦੀਆਂ ਹਨ। ਇੱਥੇ ਇੱਕ ਲੋਕੇਸ਼ਨ ਪਹਿਲਾਂ ਵਲੋਂ ਹੀ ਹੈ ਜੋ ਡਿਫਾਲਟ ਲੋਕੇਸ਼ਨ ਹੈ। ਬਰਾਉਜ਼ ਫੀਚਰ ਦੀ ਵਰਤੋ ਕਰਕੇ ਇੱਕ ਵੱਖਰੀ ਡਾਇਰੇਕਟਰੀ ਵੀ ਚੁਣੀ ਜਾ ਸਕਦੀ ਹੈ। ਹੁਣ ਡਿਫਾਲਟ ਡਾਇਰੇਕਟਰੀ ਦੇ ਨਾਲ ਅੱਗੇ ਵਧਦੇ ਹਾਂ। ਅੱਗੇ ਵਧਣ ਲਈ ਓਕ ਉੱਤੇ ਕਲਿਕ ਕਰੋ। ਤੁਹਾਡੇ ਕੋਲ ਵੈਲਕਮ ਟੂ ਇਕਲਿਪਸ ਪੇਜ ਹੈ। ਵਰਕਬੇਂਚ ਉੱਤੇ ਕਲਿਕ ਕਰੋ ਜੋ ਪੇਜ ਦੇ ਟਾਪ ਰਾਈਟ ਕੋਨੇ ਵਿੱਚ ਹੈ ਅਤੇ ਇੱਥੇ ਸਾਡੇ ਕੋਲ ਇਕਲਿਪਸ ਇਦੇ ਹੈ। ਹੁਣ ਇੱਕ ਪ੍ਰੋਜੇਕਟ ਐਡ ਕਰਦੇ ਹਾਂ। ਫਾਈਲ, ਨਿਊ ਉੱਤੇ ਜਾਓ ਅਤੇ ਪ੍ਰੋਜੇਕਟ ਚੁਣੋ। ਪ੍ਰੋਜੈਕਟਸ ਦੀ ਸੂਚੀ ਵਿੱਚ ਜਾਵਾ ਪ੍ਰੋਜੈਕਟ ਚੁਣੋ। ਧਿਆਨ ਦਿਓ ਕਿ ਸਾਡੇ ਜ਼ਿਆਦਾਤਰ ਟਿਊਟੋਰਿਅਲ ਲਈ ਅਸੀਂ ਜਾਵਾ ਪ੍ਰੋਜੈਕਟ ਦੀ ਵਰਤੋ ਕਰਾਂਗੇ। ਨੈਕਸਟ ਉੱਤੇ ਕਲਿਕ ਕਰੋ। ਪ੍ਰੋਜੇਕਟ ਨਾਮੇ ਵਿੱਚ ਇਕਲਿਪਸਡੇਮੋ ਟਾਈਪ ਕਰੋ। ਇੱਕ ਆਪਸ਼ਨ ਉੱਤੇ ਧਿਆਨ ਦਿਓ ਜੋ ਹੈ ਯੂਐਸਈ ਡਿਫਾਲਟ ਲੋਕੇਸ਼ਨ। ਜੇਕਰ ਇਹ ਆਪਸ਼ਨ ਚੁਣਿਆ ਹੋਇਆ ਹੈ ਤਾਂ ਸਾਰਾ ਇਕਲਿਪਸਡੇਮੋ ਪ੍ਰੋਜੇਕਟ ਡੇਟਾ ਡਿਫਾਲਟ ਵਰਕਸਪੇਸ ਵਿੱਚ ਸਟੋਰ ਹੁੰਦਾ ਹੈ। ਜੇਕਰ ਇਹ ਸਿਲੈਕਟ ਨਹੀਂ ਹੈ ਤਾਂ ਬਰਾਉਜ਼ ਫੀਚਰ ਦੀ ਵਰਤੋ ਕਰਕੇ ਇੱਕ ਵੱਖਰੀ ਲੋਕੇਸ਼ਨ ਨੂੰ ਵੀ ਚੁਣਿਆ ਜਾ ਸਕਦਾ ਹੈ। ਹੁਣ ਅਸੀਂ ਡਿਫਾਲਟ ਲੋਕੇਸ਼ਨ ਦੀ ਵਰਤੋ ਕਰਾਂਗੇ। ਵਿਜ਼ਾਰਡ ਦੇ ਠੀਕ ਹੇਠਾਂ ਸੱਜੇ ਕੋਨੇ ਵਿੱਚ ਸਥਿਤ ਫਿਨਿਸ਼ ਉੱਤੇ ਕਲਿਕ ਕਰੋ। ਓਪਨ ਐਸੋਸੀਏਟਿਡ ਪਰਸਪੈਕਟਿਵ ਡਾਇਲਾਗ ਬਾਕਸ ਇੱਥੇ ਦਿਖਦਾ ਹੈ। ਪਰਸਪੈਕਟਿਵ ਇਕਲਿਪਸ ਵਿੱਚ ਚੀਜ਼ਾਂ ਨੂੰ ਅਰੇਂਜ ਰੱਖਦਾ ਹੈ। ਡਾਇਲਾਗ ਬਾਕਸ ਪਰਸਪੈਕਟਿਵ ਬਾਰੇ ਦੱਸ ਰਿਹਾ ਹੈ ਜੋ ਜਾਵਾ ਡਿਵੈਲਪਮੈਂਟ ਲਈ ਅਨੁਕੂਲ ਹੈ। ਰਿਮੈਂਬਰ ਮਾਈ ਡਿਸਾਈਜ਼ਨ ਚੁਣੋ ਅਤੇ ਯੇਸ ਉੱਤੇ ਕਲਿਕ ਕਰੋ। ਇੱਥੇ ਸਾਡੇ ਕੋਲ ਪ੍ਰੋਜੇਕਟ ਇਦੇ ਹੈ। ਹੁਣ ਪ੍ਰੋਜੇਕਟ ਵਿੱਚ ਇੱਕ ਕਲਾਸ ਐਡ ਕਰੋ। ਪ੍ਰੋਜੇਕਟ ਉੱਤੇ ਰਾਈਟ ਕਲਿਕ ਕਰੋ, ਨਿਊ ਉੱਤੇ ਕਲਿਕ ਕਰੋ ਅਤੇ ਕਲਾਸ ਚੁਣੋ। ਕਲਾਸ ਨਾਮੇ ਵਿੱਚ ਡੇਮੋ ਕਲਾਸ ਲਿਖੋ। ਧਿਆਨ ਦਿਓ ਕਿ ਮੋਡੀਫਾਇਰਸ ਵਿੱਚ ਸਾਡੇ ਕੋਲ ਦੋ ਆਪਸ਼ਨ ਹਨ, ਪਬਲਿਕ ਅਤੇ ਡਿਫਾਲਟ। ਪਹਿਲਾਂ ਇਸਨੂੰ ਪਬਲਿਕ ਰੱਖੋ। ਹੋਰ ਆਪਸ਼ਨਾਂ ਬਾਰੇ ਅਗਲੇ ਟਿਊਟੋਰਿਅਲ ਵਿੱਚ ਚਰਚਾ ਕੀਤੀ ਜਾਵੇਗੀ। ਅਤੇ ਮੈਥਡ ਸਟੱਬਜ਼ ਦੀ ਸੂਚੀ ਵਿੱਚ ਆਪਸ਼ਨ ਪਬਲਿਕ, ਸਟੈਟਿਕ, ਵੋਇਡ, ਮੈਨ ਚੁਣੋ। ਹੋਰ ਆਪਸ਼ਨਾਂ ਦੀ ਅਗਲੇ ਟਿਊਟੋਰਿਅਲਸ ਵਿੱਚ ਚਰਚਾ ਕੀਤੀ ਜਾਵੇਗੀ। ਵਿਜ਼ਾਰਡ ਦੇ ਠੀਕ ਹੇਠਾਂ ਸੱਜੇ ਕੋਨੇ ਵਿੱਚ ਸਥਿਤ ਫਿਨਿਸ਼ ਉੱਤੇ ਕਲਿਕ ਕਰੋ। ਇੱਥੇ ਸਾਡੇ ਕੋਲ ਕਲਾਸ ਫਾਈਲ ਹੈ। ਧਿਆਨ ਦਿਓ ਕਿ ਉੱਥੇ ਕਈ ਪਾਰਟੀਸ਼ੰਸ ਹਨ। ਇਹਨਾਂ ਨੂੰ ਪੋਰਟਲੇਟਸ ਕਹਿੰਦੇ ਹਨ। ਸਾਡੇ ਕੋਲ ਪੈਕੇਜ ਐਕਸਪਲੋਰਰ ਪੋਰਟਲੇਟ ਹੈ ਜੋ ਫਾਇਲ ਬਰਾਊਜ਼ਰ ਦੀ ਤਰ੍ਹਾਂ ਕਾਰਜ ਕਰਦਾ ਹੈ। ਸਾਡੇ ਕੋਲ ਐਡੀਟਰ ਪੋਰਟਲੇਟ ਹੈ ਜਿਸ ਵਿੱਚ ਅਸੀਂ ਕੋਡ ਲਿਖਾਂਗੇ ਅਤੇ ਆਉਟਲਾਇਨ ਪੋਰਟਲੇਟ ਹੈ ਜੋ ਸਾਨੂੰ ਪ੍ਰੋਜੇਕਟ ਦੇ ਕ੍ਰਮ ਬਾਰੇ ਦੱਸਦਾ ਹੈ। ਹਰ ਇੱਕ ਪੋਰਟਲੇਟ ਦਾ ਸਰੂਪ ਬਦਲਿਆ ਜਾ ਸਕਦਾ ਹੈ।
ਮਿਨੀਮਾਈਜ਼ ਬਟਨ ਦੀ ਵਰਤੋਂ ਕਰਕੇ ਉਨ੍ਹਾਂ ਨੂੰ ਮਿਨੀਮਾਈਜ਼ ਕੀਤਾ ਜਾ ਸਕਦਾ ਹੈ। ਰੀਸਟੋਰ ਬਟਨ ਦੀ ਵਰਤੋਂ ਕਰਕੇ ਵੀ ਉਨ੍ਹਾਂ ਨੂੰ ਫੇਰ ਸਟੋਰ ਕੀਤਾ ਜਾ ਸਕਦਾ ਹੈ। ਹੁਣ ਹੋਰ ਪੋਰਟਲੇਟਸ ਨੂੰ ਮਿਨੀਮਾਈਜ਼ ਕਰੋ ਅਤੇ ਐਡੀਟਰ ਉੱਤੇ ਧਿਆਨ ਦਿਓ। ਜਿਵੇਂ ਕਿ ਅਸੀਂ ਵੇਖ ਸਕਦੇ ਹਾਂ ਉੱਥੇ ਪਹਿਲਾਂ ਵਲੋਂ ਹੀ ਕੁੱਝ ਕੋਡ ਹੈ ਜੋ ਇਕਲਿਪਸ ਨੇ ਸਾਡੇ ਲਈ ਤਿਆਰ ਕੀਤਾ ਹੈ। ਕਲਾਸ ਬਣਾਉਂਦੇ ਸਮੇਂ ਸਾਡੇ ਦੁਆਰਾ ਚੁਣੇ ਗਏ ਆਪਸ਼ਨ ਦੇ ਆਧਾਰ ਉੱਤੇ ਇੱਥੇ ਕੋਡ ਤਿਆਰ ਹੋ ਗਿਆ ਹੈ। ਹੁਣ ਇੱਥੇ ਇੱਕ ਪ੍ਰਿੰਟ ਸਟੇਟਮੇਂਟ ਐਡ ਕਰੋ। ਟਾਈਪ ਕਰੋ ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ ਹੈਲੋ ਇਕਲਿਪਸ ਪੈਰੇਂਥੀਸਿਸ ਤੇ ਕੋਟਸ ਵਿੱਚ। ਸਟੇਟਮੇਂਟ ਦੇ ਅੰਤ ਵਿੱਚ ਇੱਕ ਸੇਮੀਕੋਲਨ ਐਡ ਕਰੋ। ਫਾਈਲ ਉੱਤੇ ਕਲਿਕ ਕਰੋ ਅਤੇ ਸੇਵ ਕਰੋ ਅਤੇ ਸੇਵ ਚੁਣੋ। ਬਦਲ ਵਜੋਂ ਤੁਸੀਂ ਸ਼ਾਰਟਕਟ Ctrl S ਦੀ ਵੀ ਵਰਤੋਂ ਕਰ ਸਕਦੇ ਹੋ। ਇਸ ਪ੍ਰੋਗਰਾਮ ਨੂੰ ਰਨ ਕਰਨ ਲਈ ਐਡੀਟਰ ਉੱਤੇ ਸੱਜਾ ਕਲਿਕ ਕਰੋ, ਰਨ ਐਜ਼ ਉੱਤੇ ਜਾਓ ਅਤੇ ਜਾਵਾ ਐਪਲੀਕੇਸ਼ਨ ਚੁਣੋ। ਅਸੀਂ ਵੇਖਦੇ ਹਾਂ ਕਿ ਜੇਕਰ ਕੁੱਝ ਪ੍ਰਿੰਟ ਹੁੰਦਾ ਹੈ ਤਾਂ ਆਉਟਪੁਟ ਕੰਸੋਲ ਆਉਟਪੁਟ ਸ਼ੋ ਕਰਦਾ ਹੈ। ਜੇਕਰ ਸਾਡੇ ਕੋਡ ਵਿੱਚ ਕੋਈ ਪ੍ਰੋਬਲਮ ਹੋਵੇ ਤਾਂ ਪ੍ਰੋਬਲਮਸ ਨੂੰ ਪ੍ਰੋਬਲਮਜ਼ ਪੋਰਟਲੇਟ ਤੇ ਵਿਖਾਇਆ ਜਾਂਦਾ ਹੈ। ਇਸੇ ਤਰ੍ਹਾਂ ਤੁਸੀਂ ਇਕਲਿਪਸ ਵਿੱਚ ਜਾਵਾ ਪ੍ਰੋਗਰਾਮ ਲਿਖ ਅਤੇ ਰਨ ਕਰ ਸਕਦੇ ਹੋ। ਇਸ ਦੇ ਨਾਲ ਅਸੀਂ ਟਿਊਟੋਰਿਅਲ ਦੇ ਅੰਤ ਵਿੱਚ ਆ ਗਏ ਹਾਂ। ਇਸ ਟਿਊਟੋਰਿਅਲ ਵਿੱਚ ਅਸੀਂ ਸਿੱਖਿਆ ਕਿ ਇਕਲਿਪਸ ਵਿੱਚ ਪ੍ਰੋਜੇਕਟ ਕਿਵੇਂ ਤਿਆਰ ਕਰੀਏ ਅਤੇ ਕਲਾਸ ਕਿਵੇਂ ਐਡ ਕਰੀਏ, ਕਿਵੇਂ ਇੱਕ ਜਾਵਾ ਸੋਰਸ ਕੋਡ ਲਿਖੀਏ ਅਤੇ ਇਕਲਿਪਸ ਵਿੱਚ ਜਾਵਾ ਪ੍ਰੋਗਰਾਮ ਕਿਵੇਂ ਰਨ ਕਰੀਏ। ਇਸ ਟਿਊਟੋਰਿਅਲ ਲਈ ਅਸਾਈਨਮੈਂਟ ਦੇ ਰੂਪ ਵਿੱਚ ਡਿਸਪਲੇ ਨਾਂ ਦਾ ਇੱਕ ਪ੍ਰੋਜੇਕਟ ਤਿਆਰ ਕਰੋ ਅਤੇ ਡਿਸਪਲੇ ਪ੍ਰੋਜੇਕਟ ਵਿੱਚ ਵੈਲਕਮ ਨਾਂ ਦੀ ਇੱਕ ਕਲਾਸ ਐਡ ਕਰੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਦੇ ਬਾਰੇ ਜ਼ਿਆਦਾ ਜਾਣਨ ਲਈ ਇਸ ਲਿੰਕ ਉੱਤੇ ਉਪਲੱਬਧ ਵੀਡੀਓ ਨੂੰ ਵੇਖੋ। ਇਹ ਸਪੋਕਨ ਟਿਊਟੋਰਿਅਲ ਪ੍ਰੋਜੇਕਟ ਨੂੰ ਸੰਖੇਪ ਵਿੱਚ ਦੱਸੇਗਾ। ਜੇਕਰ ਤੁਹਾਡੇ ਕੋਲ ਠੀਕ ਬੈਂਡਵਿਡਥ ਨਹੀਂ ਹੈ ਤਾਂ ਤੁਸੀਂ ਇਸ ਨੂੰ ਡਾਉਨਲੋਡ ਕਰਕੇ ਵੇਖ ਸਕਦੇ ਹੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟੀਮ ਸਪੋਕਨ ਟਿਊਟੋਰਿਅਲ ਵਰਤ ਕੇ ਵਰਕਸ਼ਾਪਾਂ ਲਗਾਉਂਦੀ ਹੈ। ਆਨਲਾਈਨ ਟੈਸਟ ਪਾਸ ਕਰਨ ਵਾਲਿਆਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਂਦੇ ਹਨ। ਜ਼ਿਆਦਾ ਜਾਣਕਾਰੀ ਲਈ ਕਿਰਪਾ ਕਰਕੇ contact@spoken-tutorial.org ਤੇ ਲਿਖੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟਾਕ ਟੂ ਅ ਟੀਚਰ ਪ੍ਰੋਜੇਕਟ ਦਾ ਹਿੱਸਾ ਹੈ। ਇਹ ਭਾਰਤ ਸਰਕਾਰ ਦੀ MHRD ਦੇ ਰਾਸ਼ਟਰੀ ਸਾਖਰਤਾ ਮਿਸ਼ਨ ਥ੍ਰੋ ICT ਰਾਹੀਂ ਸੁਪੋਰਟ ਕੀਤਾ ਗਿਆ ਹੈ। ਇਸ ਮਿਸ਼ਨ ਉੱਤੇ ਜ਼ਿਆਦਾ ਜਾਣਕਾਰੀ ਇਸ ਲਿੰਕ ਉੱਤੇ ਉਪਲੱਬਧ ਹੈ। ਇਹ ਸਕਰਿਪਟ ਹਰਮੀਤ ਸੰਧੂ ਦੁਆਰਾ ਅਨੁਵਾਦਿਤ ਹੈ। IIT ਬੰਬੇ ਵੱਲੋਂ ਮੈਂ ਹੁਣ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਧੰਨਵਾਦ।